वाहिगुरु जी का खालसा, वाहिगुरु जी की फतेह। पहरेदार चैनल देख रहे दर्शकों का मैं रीना रत्तू स्वागत करती हाँ। हाजिर हाँ थोड़े लिए अज का मुद्दा प्रोग्राम लैके। साडा अज का मुद्दा है अमृतसर ऐलाननामे का सच आखिर की है। साढ़े नाल स्टूडियो मौजूद ने पहरेदार के मुख संपादक सरदार जसपाल सिंह हेरा जी। वीर जी वाहिगुरु जी का खालसा, वाहिगुरु जी की फतेह। अज अमृतसर ऐलाननामे बारे वख वख बयान दा के वख वख परिभाषा दिती जा रही है। अक्सर आखिर इस ऐलाननामे दा सच की है? बीबा ये जड़ा अमृतसर दा ऐलाननामा ये 2 मई 1994 नूं जारी होया सी, मतलब दरबार साहब साके तो तकरीबन 10 साल बाद। ते असी वह भी कह दिए कि वो दौर जड़ा पंजाब दे विच एक तशद्द का दौर सी, दहशत का दौर सी, पंजाब च खून दियां नदियां वगण का दौर सी, तकरीबन वो दी समाप्ति दे अंत दे विच ये जड़ा अमृतसर का ऐलाननामा सी उस वेले सामने आया, जदों वख वख जिहड़ियां धिरां सी, जिहड़ी अकाली दल दियां वख वख धिरां सी, उन्हां सारिआं नूं इक सांझे मुद्दे ते एक सांझे प्लेटफार्म ते खड़ा करन लई ते कौम दी जिहड़ी होणी आ जिहड़ी होणी ते एडा वड्डा बार कीता सी भारत सरकार ने उस दे उस समें दी जावर सरकार ने उस बार दे उत्तर विच उस बार दे जवाब विच जिहड़ा हमला कौम ते होया सी। सो ये जिहड़ा अमृतसर दा ऐलाननामा जे असी कह दिए कि जिस तरह गल कीती गई है कि यह ऐलाननामा जिहड़ा उस वेले दे कार्यकारी जथेदार सी श्री अकाल तख्त साहिब दे प्रोफेसर मनजीत सिंह, सो उन्होंने जिहड़ियां उस वेले दियां पंथक धिरां सी वखो वखरियां, चाहे असी कह दिए कि वह वखो वखरे जिहड़े अकाली दल सी जिन्हां दे विच जथेदार गुरचरण सिंह टौड़ा, जथेदार जगदेव सिंह तलवंडी, सुरजीत सिंह बरनाला, कैप्टन अमरिंदर सिंह क्योंकि ये भी उदो अकाली सी, जसमेर सिंह बाला ते मनजीत सिंह जिहड़े कि शहीद भाई अमरीक सिंह उन्हां दे भरा सी। सो इन्हां मतलब सारे आगुआं नूं इकट्ठा करके हाँ उस वेले जिहड़ा बादल दल सी वह इस ऐलाननामे तो बाहर सी, वो इहदे विच शामिल नहीं होया। सो बाकी जिन्हां सारियां धिरां सी जिन्हां दे मैं नां लए ने वह सारियां धिरां सिमरनजीत सिंह मान, सो ये जिहड़ियां सारियां धिरां सी ये सारियां धिरां ने मतलब प्रोफेसर मनजीत सिंह दी अगवाई च, जां असीं कह दिए कि श्री अकाल तख्त साहिब दी अगवाई च कौम नूं इक जिहड़ा नवां सुनेहा कह दिए, कौम नूं इक नवी लीह कह दिए, कौम नूं इक नवां मार्ग कह दिए, ये जिहड़ा अमृतसर ऐलाननामे राहीं दित्ता सी। जिस तरह ये जिहड़ा ऐलाननामा जिस तरह गल साढ़े सामने आई है कि जथेदार गुरचरण सिंह टौड़ा दे दिमाग दी उपज सी कि कौम नूं की प्रोग्राम आ जिहड़ा दिता जाए, तो उन्होंने जिहड़ी मन की सोच सी जिहड़ी उन्होंने इस ऐलाननामे का खरड़ा करन लई कमेटी बनाई सी, उस कमेटी के अगे उन्होंने जिहड़ी खरड़ा करन वाले जिहड़े विद्वान सी सिख विद्वान सी जिन्हां दे विच डॉक्टर गुरभक्त सिंह हुरी सी, डॉक्टर केर सिंह हुरी सी ते करमजीत सिंह चंडीगढ़ सी, सो इस तरह के जिहड़े विद्वान सी जिहड़े वो सारे 5 विद्वान जिहड़े उन्होंने पंजाबी यूनिवर्सिटी पटियाला नाल संबंधित जिहड़े उन्होंने सारे विद्वानों इकट्ठा करके एक कमेटी बनाई, तो उस कमेटी को जिहड़ी उन्होंने गाइडलाइन दी जिहड़ी मुढ़ली लाइन जिहड़ी उन्होंने दी कि अमृतसर का जिहड़ा ऐलाननामा ये आनंदपुर साहब का मता जिहड़ा अकाली दल ने 1974 फिर उस तो बाद 1978 जिहनू पास किया सी उस आनंदपुर साहब के ऐलाननामे तो थोड़ा अगे होवे ते खालिस्तान तो थोड़ा थोड़ा घट होवे, परंतु इस दे विच खालिस्तान दे एहसास दी खुशबू आ जिहड़ी ओह आउंदी होवे, मतलब सिद्धे रूप विच नहीं असिद्धे रूप विच अमृतसर दा ऐलाननामा जिहड़ा ओह एक तरह खालिस्तान दी प्राप्ति वल वधण वाली जिहड़ी इक कह दिए कि पौड़ी दा जिहड़ा एक टंबा सी। सो इहदे विच मंग कीती गई सी कि जिहड़े देश दा जिहड़ा सूबे ने उन्होंने मददकारा की मंग आ जिहड़ा वह आनंदपुर साहब का मता करता, तो कन्फेडरेशन आ जिहड़ी वह मतलब सारे मतलब मंग की जाती है कि हिंदुस्तान आ जिहड़ा इहदा जिहड़ा ढांचा वह कन्फेडरल किया जाए कि सूबे ने जिहड़े उन्होंने मददकार दिते जाण। सो इस तरह अमृतसर का ऐलाननामा सूबियां दी वध अधिकारा की मंग आ जिहड़ी आनंदपुर साहब की वाली मंग आ वह मंग करता होया, नाल दी नाल इस दे विच एक चेतावनी दित्ती गई सी कि जे
ਦੇਸ਼ ਦੀ ਸਰਕਾਰ, ਦੇਸ਼ ਦੇ ਹਾਕਮ ਇਸ ਮੰਗ ਨੂੰ ਪ੍ਰਵਾਨ ਨਹੀਂ ਕਰਦੇ ਤਾਂ ਸਿੱਖ ਆ ਜਿਹੜੇ ਉਹ ਆਜ਼ਾਦ ਪ੍ਰਭੂ ਸਤਾ ਸੰਪੰਨ ਰਾਜ ਦੀ ਪ੍ਰਾਪਤੀ ਲਈ ਸੰਘਰਸ਼ ਕਰਨਗੇ। ਸੋ ਇਹ ਅੰਮ੍ਰਿਤਸਰ ਦਾ ਐਲਾਨਨਾਮਾ ਸੀ ਜਿਹਦੇ ਵਿੱਚੋਂ ਸੂਬਿਆਂ ਦੇ ਵੱਧ ਅਧਿਕਾਰਾਂ ਦੀ, ਘੱਟ ਗਿਣਤੀਆਂ ਦੇ ਵੱਧ ਹੱਕਾਂ ਦੀ ਜਿਹੜੀ ਮੰਗ ਹੈ ਉਹ ਮੁੱਖ ਰੂਪ ਵਿੱਚ ਕੀਤੀ ਗਈ ਸੀ ਅਤੇ ਨਾਲ ਦੀ ਨਾਲ ਸਰਕਾਰ ਨੂੰ ਜਿਹੜੀ ਮਤਲਬ ਚੇਤਾਵਨੀ ਦਿੱਤੀ ਗਈ ਸੀ ਕਿ ਜੇ ਇਹ ਮੰਗ ਪ੍ਰਾਪਤੀ ਨਹੀਂ ਹੁੰਦੀ ਤਾਂ ਸਿੱਖਾਂ ਨੂੰ ਮਜਬੂਰ ਹੋ ਕੇ, ਜੇ ਅਸੀਂ ਪੰਜਾਬੀ 'ਚ ਕਹਿ ਦਈਏ ਕਿ ਸਾਫ਼ ਇਹ ਕਿਹਾ ਸੀ ਕਿ ਸਿੱਖਾਂ ਨੂੰ ਮਜਬੂਰ ਹੋ ਕੇ ਖਾਲਿਸਤਾਨ ਦੀ ਮੰਗ ਦੀ ਪ੍ਰਾਪਤੀ ਵੱਲ ਵਧਣਾ ਪਊਗਾ। ਕੀ ਅੰਮ੍ਰਿਤਸਰ ਦੇ ਐਲਾਨਨਾਮੇ ਨੂੰ ਖਾਲਿਸਤਾਨ ਨਾਲ ਜੋੜਿਆ ਜਾ ਸਕਦਾ ਹੈ? ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਸੁਰਜੀਤ ਸਿੰਘ ਪਰਨਾਲਾ ਨੇ ਇਸ 'ਤੇ ਦਸਖਤ ਕਿਉਂ ਕੀਤੇ ਸਨ? ਦੇਖੋ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਜਥੇਦਾਰ ਗੁਰਚਰਨ ਸਿੰਘ ਟੌੜਾ ਜਿਨ੍ਹਾਂ ਨੇ ਮਤਲਬ ਇਸ ਅੰਮ੍ਰਿਤਸਰ ਦੇ ਐਲਾਨਨਾਮੇ ਪ੍ਰਤੀ ਜਿਹੜੀ ਪਹਿਲ ਆ ਉਹਨਾਂ ਨੇ ਜਿਹੜੀ ਮਤਲਬ ਸਿੱਖ ਬੁੱਧੀਜੀਵੀਆਂ ਦੀ ਕਮੇਟੀ ਆ ਜਿਹੜੀ ਉਹ ਬਣਾ ਕੇ ਕੀਤੀ ਅਤੇ ਉਹਨਾਂ ਨੇ ਜਿਹੜੀ ਗਾਈਡਲਾਈਨ ਸੀ ਕਿ ਅਨੰਦਪੁਰ ਸਾਹਿਬ ਦੇ ਮਤੇ ਤੋਂ ਇੱਕ ਕਦਮ ਅੱਗੇ, ਖਾਲਿਸਤਾਨ ਦੇ ਮਤੇ ਤੋਂ ਇੱਕ ਕਦਮ ਪਿੱਛੇ, ਮਤਲਬ ਦੋਨਾਂ ਦੇ ਵਿਚਕਾਰ, ਮਤਲਬ ਸਿੱਧੇ ਰੂਪ 'ਚ ਖਾਲਿਸਤਾਨ ਦੀ ਮੰਗ ਵੀ ਨਾ ਕੀਤੀ ਜਾਵੇ ਅਤੇ ਅਨੰਦਪੁਰ ਸਾਹਿਬ ਦੇ ਮਤੇ ਤੋਂ ਅੱਗੇ ਵਧਿਆ ਜਾਵੇ ਕਿ ਰਾਜਾਂ ਦੇ ਵੱਧ ਅਧਿਕਾਰ ਤੋਂ ਅਗਲੀ ਗੱਲ ਆ ਜਿਹੜੀ ਉਹ ਕੀਤੀ ਜਾਵੇ। ਸੋ ਇਹ ਜਿਹੜੀ ਗੱਲ ਜਿਹੜੀ ਅਖੀਰਲੀ ਗੱਲ ਅਸੀਂ ਕਰਦੇ ਹਾਂ ਕਿ ਇਸ ਅਨੰਦਪੁਰ ਸਾਹਿਬ ਦੇ ਐਲਾਨਨਾਮੇ 'ਚੋਂ ਜਿਹੜੀ ਖਾਲਿਸਤਾਨ ਦੀ ਖੁਸ਼ਬੂ ਦਾ ਅਹਿਸਾਸ ਆ ਜਿਹੜਾ ਉਹ ਆਉਣਾ ਚਾਹੀਦਾ ਸੀ ਅਤੇ ਆਉਂਦਾ ਵੀ ਆ। ਸੋ ਇਹ ਜਿਨ੍ਹਾਂ ਆਗੂਆਂ ਦੀ ਤੁਸੀਂ ਗੱਲ ਕੀਤੀ ਹੈ, ਜਿਨ੍ਹਾਂ 'ਚ ਕੈਪਟਨ ਅਮਰਿੰਦਰ ਸਿੰਘ ਆ, ਜਿਨ੍ਹਾਂ 'ਚ ਸੁਰਜੀਤ ਸਿੰਘ ਬਰਨਾਲਾ ਹੈ ਅਤੇ ਜਿਨ੍ਹਾਂ ਦੇ ਵਿੱਚ ਮਤਲਬ ਉਸ ਵੇਲੇ ਮਨਜੀਤ ਸਿੰਘ ਨੂੰ ਵੀ ਅਸੀਂ ਸ਼ਾਮਿਲ ਕਰ ਸਕਦੇ ਹਾਂ ਅਤੇ ਜਿਨ੍ਹਾਂ ਵਿੱਚ ਜਸਮੇਰ ਸਿੰਘ ਬਾਲਾ ਨੂੰ ਵੀ ਸ਼ਾਮਿਲ ਕਰ ਸਕਦੇ ਹਾਂ ਸਿਵਾਏ ਸਿਮਰਨਜੀਤ ਸਿੰਘ ਮਾਨ ਤੋਂ, ਹੋਰ ਕੋਈ ਵੀ ਆਗੂ ਆ ਜਿਹੜਾ ਉਹ ਕਿਸੇ ਵੀ ਰੂਪ ਦੇ ਵਿੱਚ ਖਾਲਿਸਤਾਨ ਦੀ ਗੱਲ ਕਹਿਣ ਦੀ ਨਾ ਹਿੰਮਤ ਰੱਖਦਾ ਸੀ ਨਾ ਸੋਚ ਰੱਖਦਾ ਸੀ। ਸੋ ਇਹਨਾਂ ਵਿਅਕਤੀਆਂ ਵੱਲੋਂ, ਇਹਨਾਂ ਆਗੂਆਂ ਵੱਲੋਂ ਇਸ ਮਤੇ ਦੇ ਜਿਹੜੇ ਦਸਖਤ ਕੀਤੇ ਗਏ ਅੰਮ੍ਰਿਤਸਰ ਐਲਾਨਨਾਮੇ ਅਤੇ ਉਹਨਾਂ ਦੀ ਸੋਚ ਦੇ ਪਿੱਛੇ ਇਹ ਗੱਲ ਸੀ ਕਿ ਆਉਣ ਵਾਲਾ ਸਮਾਂ ਜਿਹੜਾ, ਕਿਉਂਕਿ ਅਸੀਂ ਵੇਖਦੇ ਹਾਂ ਕਿ 94 'ਚ ਇਹ ਮਤਾ ਪਾਸ ਹੁੰਦਾ, 97 'ਚ ਅਕਾਲੀ ਦਲ ਦੀ ਸਰਕਾਰ ਆਉਂਦੀ ਆ। ਸੋ ਜੇ ਇਸ ਮਤੇ 'ਤੇ ਇਹ ਸਾਰੀਆਂ ਧਿਰਾਂ ਨੇ ਜਿਹੜੀਆਂ ਇੱਕਜੁੱਟ ਰਹਿੰਦੀਆਂ ਅਤੇ ਹੋ ਸਕਦਾ ਸੀ ਕਿ 1997 ਦੇ ਵਿੱਚ ਬਾਦਲਾ ਦਲ ਦੀ ਇਸ ਪੰਜਾਬ ਦੇ ਵਿੱਚ ਸਰਕਾਰ ਨਾ ਹੁੰਦੀ। ਇਹ ਜਿਹੜੇ ਆਗੂ ਉਸ ਵੇਲੇ ਜਿਨ੍ਹਾਂ ਨੇ ਅੰਮ੍ਰਿਤਸਰ ਦਾ ਐਲਾਨਨਾਮਾ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਪ੍ਰਵਾਨ ਕੀਤਾ ਪੜ੍ਹਿਆ, ਸੋ ਇਹ ਇਹਨਾਂ ਲੋਕਾਂ ਦੇ ਹੱਥ ਉਸ ਵੇਲੇ ਪੰਜਾਬ ਦੀ ਬਾਂਗਡੋਰ ਆਉਂਦੀ। ਜਿਸ ਤਰ੍ਹਾਂ 1992 ਵਿੱਚ ਜੇ ਖਾੜਕੂ ਧਿਰਾਂ ਵਿਧਾਨ ਸਭਾ ਚੋਣਾਂ ਦਾ ਬਾਈਕਾਟ ਨਾ ਕਰਦੀਆਂ ਅਤੇ ਇਸ ਗੱਲ ਦੀ ਵੱਡੀ ਸੰਭਾਵਨਾ ਸੀ ਕਿ ਪੰਜਾਬ ਦੀ ਰਾਜ ਸੱਤਾ ਜਿਹੜੀ ਉਸ ਵੇਲੇ ਉਹਨਾਂ ਦੇ ਹੱਥ ਚਲੀ ਜਾਂਦੀ। ਜੇ 1994 ਦੇ ਵਿੱਚ ਅੰਮ੍ਰਿਤਸਰ ਦਾ ਐਲਾਨਨਾਮਾ ਐਲਾਨ ਕੇ ਉਸ ਤੋਂ ਇਹ ਆਗੂ ਆ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ ਜਿਹੜਾ ਉਹਨੇ ਅਗਲੇ ਦਿਨ ਹੀ ਬਿਆਨ ਦੇ ਦਿੱਤਾ ਕਿ ਜੇ ਇਸ ਮਤੇ ਨੂੰ ਖਾਲਿਸਤਾਨ ਨਾਲ ਜੋੜ ਕੇ ਦੇਖਿਆ ਜਾਊਗਾ ਤਾਂ ਮੈਂ ਇਹਨੂੰ ਆਪਣੇ ਆਪ ਨੂੰ ਇਹਦੇ ਨਾਲੋਂ ਵੱਖ ਕਰ ਲੂੰਗਾ। ਸੋ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ ਪ੍ਰਧਾਨ ਬਣ ਗਿਆ, ਸੁਰਜੀਤ ਸਿੰਘ ਬਰਨਾਲਾ ਤਾਮਿਲਨਾਡੂ ਦਾ ਗਵਰਨਰ ਜਾ ਲੱਗਿਆ, ਜਸਮੇਰ ਸਿੰਘ ਬਾਲਾ ਸੀ ਜਿਹੜਾ ਉਹ ਜਾ ਕੇ ਚੰਡੀਗੜ੍ਹ ਆ ਜਿਹੜਾ ਆਪਣੀ ਅਹੁਦਾ ਲੈ ਕੇ ਬੈਠ ਗਿਆ ਵਿੱਦਿਅਕ ਖੇਤਰ ਦੇ ਵਿੱਚ, ਕਾਲਜ ਦੇ ਵਿੱਚ। ਸੋ ਪ੍ਰੋਫੈਸਰ ਜਿਹੜਾ ਮਨਜੀਤ ਸਿੰਘ ਆ, ਭਾਈ ਅਮਰੀਕ ਸਿੰਘ ਸ਼ਹੀਦ, ਭਾਈ ਅਮਰੀਕ ਸਿੰਘ ਹੋਰਾਂ ਦੇ ਭਰਾਤਾ, ਉਹਨਾਂ ਦਾ ਜਿਹੜਾ ਮਤਲਬ ਰੋਲ ਰਿਹਾ ਅਤੇ ਕਿਰਦਾਰ ਰਿਹਾ ਉਹਦੇ ਬਾਰੇ ਅਸੀਂ ਗੱਲ ਕੀ ਕਰ ਸਕਦੇ ਹਾਂ। ਅਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਆ ਜਿਹੜਾ ਉਹਨੇ ਵੀ ਇਸ ਮੁੱਦੇ 'ਤੇ ਮਤਲਬ ਜਿਹੜੇ ਉਹਨੂੰ ਖਿਤਾਬ ਦਿੱਤਾ ਸੀ ਲੋਹ ਪੁਰਸ਼ ਵਾਲਾ, ਉਹਨੇ ਵੀ ਕੋਈ ਇਸ ਮੁੱਦੇ 'ਤੇ ਸਟੈਂਡ ਨਹੀਂ ਲਿਆ। ਅਤੇ ਸਿਰਫ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਸਵਾਏ ਸਿਮਰਜੀਤ ਸਿੰਘ ਮਾਨ ਤੋਂ ਬਾਕੀ ਸਾਰੇ ਆਗੂ ਸੀ ਜਿਨ੍ਹਾਂ ਨੇ ਇਸ ਮਤੇ 'ਤੇ ਇਕਜੁੱਟਤਾ ਦਿਖਾਈ ਸੀ ਉਹ ਸਾਰੇ ਇਸ ਤੋਂ ਪਰੇ ਹਟ ਗਏ। ਸੋ ਕਾਰਨ ਇਹੀ ਆ ਕਿ ਅੰਮ੍ਰਿਤਸਰ ਦਾ ਜਿਹੜਾ ਐਲਾਨਨਾਮਾ ਸੀ, ਜੇ ਕੌਮ ਨੂੰ ਇਸ ਐਲਾਨਨਾਮੇ 'ਤੇ ਇਕਜੁੱਟ ਕੀਤਾ ਜਾਂਦਾ, ਇੱਕ ਆਵਾਜ਼ ਕੀਤਾ ਜਾਂਦਾ ਤਾਂ ਸ਼ਾਇਦ ਅੱਜ ਦੀ ਸਥਿਤੀ ਆ ਜਿਹੜੀ ਹੋਰ ਹੁੰਦੀ। ਕਿਉਂਕਿ ਅੱਜ ਜਦੋਂ ਅਸੀਂ ਮਤਲਬ ਸਮੁੱਚੀ ਪੰਥਕ ਸਿਆਸਤ ਦੀ ਗੱਲ ਕਰਦੇ ਹਾਂ ਜਾਂ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ ਜਾਂ ਸਿੱਖ ਰਾਜਨੀਤੀ ਦੀ ਗੱਲ ਕਰਦੇ ਹਾਂ, ਜੇ ਉਹਦੇ ਵਿੱਚ ਵਿਗਾੜ ਆਇਆ ਅੱਜ ਤਾਂ ਉਹਦਾ ਕਾਰਨ ਕੀ ਆ ਕਿ ਪ੍ਰਕਾਸ਼ ਸਿੰਘ ਬਾਦਲ ਆ ਜਿਹੜਾ ਉਹ ਪੂਰੀ ਤਰ੍ਹਾਂ ਉਹਦੀ ਜਕੜ 'ਚ ਆ ਚੁੱਕਾ ਸਾਰਾ ਕੁਛ। ਚਾਹੇ ਉਹ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰ ਲਈਏ, ਚਾਹੇ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, ਚਾਹੇ ਅਕਾਲੀ ਦਲ ਦੀ ਗੱਲ ਕਰ ਲਈਏ, ਚਾਹੇ ਪੰਜਾਬ ਦੀ ਸੱਤਾ ਦੀ ਗੱਲ ਕਰ ਲਈਏ, ਅੱਜ ਸਾਰਾ ਕੁਝ ਉਹਦੀ ਮੁੱਠੀ ਦੇ ਵਿੱਚ ਆ। ਸੋ ਜੇ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਆ ਕਿ ਇਹ ਆਗੂ ਸੀ ਜਿਹੜੇ ਇਹ ਅੰਮ੍ਰਿਤਸਰ ਐਲਾਨਨਾਮੇ 'ਤੇ ਡਟ ਕੇ ਪਹਿਰਾ ਦਿੰਦੇ ਅਤੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਜਿਹੜਾ ਉਸ ਵੇਲੇ ਇਸ ਤੋਂ ਬਾਹਰ ਚੱਲਿਆ ਗਿਆ ਸੀ,
ਉਹਨੇ ਖਾਲਿਸਤਾਨ ਦੇ ਐਲਾਨਨਾਮੇ ਤੋਂ ਮਤਲਬ ਬਾਹਰ ਚਲਿਆ ਗਿਆ ਸੀ ਇਹਦੇ 'ਤੇ ਉਹਨੇ ਨਾ ਸਾਈਨ ਕੀਤੇ ਨਾ ਉਹਦੇ ਉਸ ਇਹਦੇ ਵਿੱਚ ਸ਼ਾਮਿਲ ਹੋਇਆ। ਸੋ ਜਦੋਂ ਇਹ ਬਾਹਰ ਚਲਿਆ ਗਿਆ ਸੀ ਤਾਂ ਕੌਮ ਨੇ ਇਹਨੂੰ ਪੱਕੇ ਤੌਰ 'ਤੇ ਉਸੇ ਵੇਲੇ ਬਾਹਰ ਕਰ ਦੇਣਾ ਸੀ ਅਤੇ ਇਹ ਦੁਆਰਾ ਜਿਹੜਾ ਸਿੱਖ ਸਿਆਸਤ 'ਚ ਦਾਖਲ ਨਹੀਂ ਸੀ ਹੋ ਸਕਦਾ। ਸੋ ਉਹਨਾਂ ਇਹਨਾਂ ਆਗੂਆਂ ਦੀ ਜਿਹੜੀ ਇਹਨਾਂ ਦੀ ਅੰਦਰੂਨੀ ਕਮਜ਼ੋਰੀ ਸੀ, ਜਿਨ੍ਹਾਂ ਨੇ ਉਸ ਵੇਲੇ ਤਾਂ ਭਾਵੇਂ ਕਿਸੇ ਦਬਾਅ ਦੇ ਵਿੱਚ ਜਾਂ ਕਿਸੇ ਲੋਭ ਲਾਲਸਾ 'ਚ ਅੰਮ੍ਰਿਤਸਰ ਦੇ ਐਲਾਨਨਾਮੇ 'ਤੇ ਦਸਖਤ ਕਰਤੇ, ਪਰੰਤੂ ਅੰਦਰੂਨੀ ਸੋਚ ਸੀ ਜਿਹੜੀ ਉਹਨਾਂ ਦੀ ਜਿਹੜੀ ਕਮਜ਼ੋਰੀ ਸੀ, ਜਦੋਂ ਕੇਂਦਰ ਨੇ ਉੱਪਰੋਂ ਘੁਰਕੀ ਦਿੱਤੀ ਜਾਂ ਕੇਂਦਰ ਨੇ ਉੱਤੋਂ ਬੁਰਕੀ ਪਾਈ, ਇਹਨਾਂ ਨੇ ਘੁਰਕੀ ਵੀ ਕਬੂਲ ਕਰ ਲਈ, ਬੁਰਕੀ ਵੀ ਕਬੂਲ ਕਰ ਲਈ ਅਤੇ ਅੰਮ੍ਰਿਤਸਰ ਐਲਾਨਨਾਮੇ ਤੋਂ ਦੂਰ ਚਲੇ ਗਏ। ਸੋ ਅੱਜ ਜਿਸ ਦਾ ਨਤੀਜਾ ਹੈ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ ਜਿਹੜਾ ਉਹ ਪੰਜਾਬ ਦੀ ਸੱਤਾ 'ਤੇ ਮਤਲਬ ਉਹਦਾ ਕਬਜ਼ਾ ਹੈ ਅਤੇ ਇਹ ਸਾਰੇ ਆਗੂ ਨੇ ਜਿਹੜੇ ਇਹ ਸਾਰੇ ਅਸੀਂ ਜੇ ਦੇਖਦੇ ਹਾਂ ਸਾਰੇ ਸਿਆਸਤ ਤੋਂ ਬਾਹਰ ਨੇ। ਸਿੱਖ ਆਗੂ ਸਿੱਖ ਰਾਜ ਜਾਂ ਫਿਰ ਸਿੱਖਾਂ ਲਈ ਵਿਸ਼ੇਸ਼ ਅਧਿਕਾਰਾਂ ਦੀ ਗੱਲ ਇਹਨਾਂ ਵੱਲੋਂ ਸਿਰਫ ਆਪਣੇ ਸਿਆਸੀ ਲਾਹੇ ਲਈ ਕਿਉਂ ਕੀਤੀ ਜਾਂਦੀ ਹੈ? ਗੱਲ ਜਿਹੜੀ ਅਸੀਂ ਆਪਾਂ ਵਾਰ ਵਾਰ ਕਰਦੇ ਹਾਂ ਕਿ ਅੱਜ ਦੀ ਸਿਆਸਤ ਅਤੇ ਸਿਆਸੀ ਆਗੂ ਇਹਨਾਂ 'ਤੇ ਸਵਾਰਥ ਅਤੇ ਪਦਾਰਥ ਭਾਰੂ ਹੈ। ਇਹਨਾਂ ਲਈ ਨਾ ਕੌਮ ਕੋਈ ਅਰਥ ਰੱਖਦੀ ਆ, ਨਾ ਇਹਨਾਂ ਲਈ ਕੋਈ ਧਰਮ ਅਰਥ ਰੱਖਦਾ ਅਤੇ ਨਾ ਇਹਨਾਂ ਦੇ ਲਈ ਸਿੱਖ ਰਾਜ ਕੋਈ ਅਰਥ ਰੱਖਦਾ। ਸੋ ਇਸ ਕਾਰਨ ਇਹਨਾਂ ਨੇ ਜਿਹੜੀ ਵੀ ਗੱਲ ਕਰਨੀ ਆ, ਚਾਹੇ ਉਹ ਸਿੱਖ ਹੱਕਾਂ ਦੇ ਹਿੱਤਾਂ 'ਚ ਕਰਨੀ ਆ, ਚਾਹੇ ਉਹ ਸਿੱਖ ਹਿੱਤਾਂ ਨੂੰ ਨੁਕਸਾਨ ਪਹੁੰਚਾਉਣ ਲਈ ਕਰਨੀ ਆ। ਜਿਵੇਂ ਅਸੀਂ ਦੇਖਦੇ ਹਾਂ ਕਿ ਜਦੋਂ ਬਾਦਲਾਂ ਨੂੰ ਲੋੜ ਹੁੰਦੀ ਆ ਉਹ 1984 ਦੇ ਸਿੱਖ ਕਤਲੇਆਮ ਦੀ ਗੱਲ ਕਰਨ ਲੱਗ ਜਾਂਦੇ ਨੇ, ਜਦੋਂ ਬਾਦਲਾਂ ਨੂੰ ਲੋੜ ਹੁੰਦੀ ਆ ਉਹ ਸਾਕਾ ਦਰਬਾਰ ਸਾਹਿਬ ਦੀ ਗੱਲ ਕਰਨ ਲੱਗ ਜਾਂਦੇ ਨੇ, ਪਰੰਤੂ ਜਦੋਂ ਲੋੜ ਨਹੀਂ ਹੁੰਦੀ, ਜਦੋਂ ਸਿੱਖ ਇਹਨਾਂ ਸਿੱਖ ਹਿੱਤਾਂ ਦੀ ਗੱਲ ਕਰਦੇ ਨੇ ਤਾਂ ਉਹਨਾਂ ਸਿੱਖਾਂ ਨੂੰ ਹੀ ਇਹ ਬਾਦਲਾਂ ਦੀ ਸਰਕਾਰ ਆ ਜਿਹੜੀ ਆ ਗੋਲੀਆਂ ਵੀ ਮਾਰਦੀ ਆ, ਉਹਨਾਂ ਨੂੰ ਜੇਲ੍ਹਾਂ 'ਚ ਵੀ ਡੱਕਦੀ ਆ, ਉਹਨਾਂ 'ਤੇ ਡੰਡੇ ਵੀ ਭਰਾਏ ਜਾਂਦੇ ਨੇ, ਉਹਨਾਂ 'ਤੇ ਅਥਰੂ ਗੈਸ ਵੀ ਛੱਡੀ ਜਾਂਦੀ ਆ, ਹਰ ਜ਼ੋਰ ਜ਼ਬਰ ਜ਼ੁਲਮ ਤਸ਼ੱਦਤ ਆ ਜਿਹੜਾ ਸਿੱਖ ਹਿੱਤਾਂ ਦੀ ਗੱਲ ਕਰਨ ਵਾਲੇ ਸਿੱਖਾਂ 'ਤੇ ਕੀਤਾ ਜਾਂਦਾ। ਸੋ ਇਹਨਾਂ ਲੋਕਾਂ ਲਈ ਸਿਰਫ ਅਤੇ ਸਿਰਫ ਜੇ ਕੋਈ ਮਤਲਬ ਇਹਨਾਂ ਦਾ ਮਿਸ਼ਨ ਆ, ਮਨੋਰਥ ਆ, ਉਹ ਇਹਨਾਂ ਦਾ ਹੈਗਾ ਸੱਤਾ ਪ੍ਰਾਪਤੀ। ਸੱਤਾ ਪ੍ਰਾਪਤੀ ਦੇ ਲਈ ਇਹ ਕੁਝ ਵੀ ਕਰਨ ਲਈ, ਧਰਮ ਦਾ ਕਤਲ ਕਰਨ ਲਈ ਵੀ ਤਿਆਰ ਨੇ, ਮਨੁੱਖ ਦਾ ਕਤਲ ਕਰਨ ਲਈ ਵੀ ਤਿਆਰ ਨੇ, ਸੱਚ ਦਾ ਕਤਲ ਕਰਨ ਲਈ ਵੀ ਤਿਆਰ ਨੇ, ਅਤੇ ਝੂਠ ਇਹਨਾਂ ਤੋਂ ਅਸੀਂ ਜਿੰਨਾ ਮਰਜ਼ੀ ਬੁਲਾ ਲਈਏ ਉਹ ਵੀ ਬੋਲਣ ਲਈ ਤਿਆਰ ਨੇ। ਸੋ ਜਿਹੜੀ ਗੱਲ ਅਸੀਂ ਗੱਲ ਕਰਦੇ ਹਾਂ ਕਿ ਜਿਹੜੀਆਂ ਸਿੱਖ ਦੁਸ਼ਮਣ ਤਾਕਤਾਂ ਨੇ ਉਹਨਾਂ ਵੱਲੋਂ ਸਿੱਖ ਵਿਰੋਧੀ ਦਾਅ ਪੇਚ ਜਿਹੜੇ ਨੇ ਉਹ ਸਾਡੀ ਸਮਝ 'ਚ ਆਉਂਦੇ ਨੇ, ਪਰੰਤੂ ਜਦੋਂ ਸਿੱਖ ਆਗੂ ਜਿਹੜੇ ਸਿਰਫ ਆਪਣੇ ਸਵਾਰਥ ਲਈ, ਸੱਤਾ ਦੀ ਲਾਲਸਾ ਲਈ ਇਸ ਤਰ੍ਹਾਂ ਦੇ ਦਾਅ ਪੇਚ ਖੇਡਦੇ ਨੇ ਜਿਹਦੇ ਨਾਲ ਕੌਮ ਦਾ ਬਹੁਤ ਵੱਡਾ ਨੁਕਸਾਨ ਹੁੰਦਾ, ਉਹਦੇ 'ਤੇ ਕੌਮ ਨੂੰ ਦੁੱਖ ਵੀ ਹੁੰਦਾ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਦੀ ਆ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਅੰਮ੍ਰਿਤਸਰ ਦਾ ਐਲਾਨਨਾਮਾ ਇਹਨਾਂ ਸੱਤ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਮਤਲਬ ਉਸ 'ਤੇ ਦਸਖਤ ਕੀਤੇ, ਸੰਗਤਾਂ ਦੇ ਸਾਹਮਣੇ ਉਹਨੂੰ ਪੜ੍ਹਿਆ ਗਿਆ, ਪਰੰਤੂ ਅਗਲੇ ਦਿਨ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਘੁਰਕੀ ਅਤੇ ਬੁਰਕੀ ਤੋਂ ਬਾਅਦ ਅਗਲੇ ਦਿਨ ਉਸ ਬਿਆਨ ਤੋਂ ਉਸ ਐਲਾਨਨਾਮੇ ਤੋਂ ਪਲਟ ਗਏ ਨੇ, ਆਪੋ ਆਪਣੇ ਮਤਲਬ ਮਨੋਰਥ ਅਨੁਸਾਰ, ਆਪੋ ਆਪਣੇ ਸਵਾਰਥ ਅਨੁਸਾਰ ਉਹਦੀ ਵਿਆਖਿਆ ਕਰ ਲਈ। ਹਾਲਾਂਕਿ ਇੱਕ ਗੱਲ ਆ ਜਿਹੜੀ ਲਿਖਤ ਹੈ, ਦਸਤਾਵੇਜ਼ ਆ ਜਿਹਨੂੰ ਕੋਈ ਝੁਠਲਾ ਨਹੀਂ ਸਕਦਾ, ਅੱਜ ਵੀ ਉਹ ਦਸਤਾਵੇਜ਼ ਸਾਡੇ ਸਾਹਮਣੇ ਆ ਕਿ ਉਸ ਦਸਤਾਵੇਜ਼ ਵਿੱਚ ਕੀ ਲਿਖਿਆ ਸੀ, ਬੜਾ ਸਾਫ਼ ਹੈ ਉਹਦੇ ਵਿੱਚ ਕਿ ਜੇ ਇਸ ਦੇਸ਼ ਦੇ ਵਿੱਚ ਕਨਫੈਡਰੇਸ਼ਨ ਆ ਜਿਹੜੀ ਦੇਸ਼ ਦਾ ਢਾਂਚਾ ਹੈ ਜਿਹੜਾ ਸਿੱਖ ਸੂਬਿਆਂ ਨੂੰ ਵੱਧ ਅਧਿਕਾਰ ਨਹੀਂ ਦਿੰਦਾ, ਘੱਟ ਗਿਣਤੀਆਂ ਨੂੰ ਮਤਲਬ ਉਹਨਾਂ ਦੇ ਮੌਲਿਕ ਅਧਿਕਾਰ ਨਹੀਂ ਦਿੱਤੇ ਜਾਂਦੇ, ਤਾਂ ਸਿੱਖ ਆਜ਼ਾਦ ਪ੍ਰਭੂ ਸੱਤਾ ਸੰਪੰਨ ਸੂਬੇ ਲਈ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਬੜਾ ਸਾਫ਼ ਹੈ, ਮਤਲਬ ਇੱਕ ਛੋਟਾ ਬੱਚਾ ਵੀ ਇਹਦੇ ਅਰਥ ਸਮਝ ਸਕਦਾ ਕਿ ਸਾਫ਼ ਤੌਰ 'ਤੇ ਇਹ ਐਲਾਨਨਾਮਾ ਜਿਹੜਾ ਉਹ ਕਹਿੰਦਾ ਕਿ ਜੇ ਸਿੱਖਾਂ ਦੀਆਂ ਹੱਕੀ ਮੰਗਾਂ ਦੀ ਪੂਰਤੀ ਨਾ ਕੀਤੀ ਗਈ ਤਾਂ ਉਹਨਾਂ ਕੋਲ ਆਖਰੀ ਹਥਿਆਰ ਆ ਜਿਹੜਾ ਉਹ ਖਾਲਿਸਤਾਨ ਦੀ ਮੰਗ ਕਰਨਗੇ, ਬਿਲਕੁਲ ਸਾਫ਼ ਆ। ਪਰੰਤੂ ਅਗਲੇ ਦਿਨ ਹੀ ਕੈਪਟਨ ਅਮਰਿੰਦਰ ਸਿੰਘ, ਸੁਰਜੀਤ ਸਿੰਘ ਬਰਨਾਲਾ ਜਾਂ ਜਿਹੜੇ ਹੋਰ ਇੱਕ ਦੋ ਉਸ ਵੇਲੇ ਇਹ ਆਗੂ ਸੀ, ਇਹਦੇ ਵਿੱਚ ਅਗਲੇ ਦਿਨ ਹੀ ਉਹ ਇਸ ਤੋਂ ਪਲਟ ਜਾਂਦੇ ਨੇ ਕਿ ਇਸ ਮਤੇ ਦਾ ਖਾਲਿਸਤਾਨ ਨਾਲ ਕੋਈ ਸੰਬੰਧ ਹੀ ਨਹੀਂ। ਸੋ ਇਹ ਜਿਹੜਾ ਸਾਡੇ ਸਾਹਮਣੇ ਆ ਕਿ ਇੱਕ ਗੱਲ 'ਤੇ ਦਸਖਤ ਮਤਲਬ ਦਸਤਾਵੇਜ਼ 'ਤੇ ਦਸਖਤ ਕਰਕੇ ਉਸ ਦਸਤਾਵੇਜ਼ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਵਿੱਤਰ ਧਰਤੀ ਤੋਂ ਪੜ੍ਹ ਕੇ, ਉਸ ਵੇਲੇ ਦੇ ਚਾਹੇ ਉਹ ਕਾਰਜਕਾਰੀ ਜਥੇਦਾਰ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਮਤਲਬ ਹਲਫ ਲੈ ਕੇ ਜਿਹੜਾ ਗੱਲ ਕੀਤੀ ਆ, ਅਗਲੇ ਦਿਨ ਹੀ ਉਹ ਤੋਂ ਪਲਟ ਗਏ ਨੇ। ਸੋ ਇਹ ਮੌਕਾ ਪ੍ਰਸਤੀ ਦੀ ਸਵਾਰਥ ਪੁਣੇ ਦੀ ਹੱਦ ਹੈ। ਸੋ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਇਹ ਜਿਹੜੀਆਂ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਜਿਹੜੀਆਂ ਮਤਲਬ ਉਹ ਇਤਿਹਾਸ ਨੂੰ ਮੋੜਾ ਦਿੰਦੀਆਂ ਨੇ। ਸੋ ਜਿੱਥੇ ਜਿਸ ਤਰ੍ਹਾਂ ਇਹ ਵਿਅਕਤੀ ਸੀ ਜਿਨ੍ਹਾਂ ਨੇ ਮਤਲਬ ਉਸ ਵੇਲੇ ਅੰਮ੍ਰਿਤਸਰ ਦੇ ਐਲਾਨਨਾਮੇ ਤੋਂ ਪਲਟੇ, ਅਤੇ ਇਹਨਾਂ ਦੀ ਕਿਸਮਤ ਵੀ ਪਲਟੀ ਉਸ ਦੇ ਨਾਲ,
ਜੇ ਅਸੀਂ ਅੱਜ ਦੇਖੀਏ ਕਿ ਉਹ ਜਿਹੜੇ ਆਗੂ ਸੀ ਜਥੇਦਾਰ ਜਗਦੇਵ ਸਿੰਘ ਤਲਵੰਡੀ ਉਹ ਕਿਹੜੇ ਹਾਲਾਤਾਂ 'ਚ ਗਿਆ, ਜਥੇਦਾਰ ਗੁਰਚਰਨ ਸਿੰਘ ਟੌੜਾ ਸੀ ਉਹ ਕਿਹੜੀਆਂ ਹਾਲਾਤਾਂ 'ਚ ਗਿਆ, ਅਤੇ ਅੱਜ ਜੇ ਅਸੀਂ ਗੱਲ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਦੀ, ਉਹ ਲੱਖ ਜ਼ੋਰ ਲਾਈ ਜਾਵੇ ਕਾਂਗਰਸ ਆ ਜਿਹੜੀ ਉਹਦੇ 'ਤੇ ਭਰੋਸਾ ਕਰਨ ਲਈ ਤਿਆਰ ਨਹੀਂ। ਜਸਮੇਰ ਸਿੰਘ ਬਾਲਾ ਦਾ ਅੱਜ ਨਾਮ ਆ ਜਿਹੜਾ ਉਹ ਕੋਈ ਬੰਦਾ ਮੇਰਾ ਖਿਆਲ ਸ਼ਾਇਦ ਜਾਣਦਾ ਵੀ ਨਹੀਂ, ਅਤੇ ਮਨਜੀਤ ਸਿੰਘ ਦੀ ਜੇ ਅਸੀਂ ਗੱਲ ਕਰੀਏ ਤਾਂ ਅੱਜ ਉਹਨੂੰ ਕਿਹੜੀ ਲਾਈਨ 'ਚ ਗਿਣਿਆ ਜਾਂਦਾ। ਮੈਂ ਕਹਿਣਾ ਨਹੀਂ ਚਾਹੁੰਦਾ ਕਿ ਬੜੇ ਸਤਿਕਾਰਯੋਗ ਮਤਲਬ ਪਰਿਵਾਰ ਦੇ ਨਾਲ ਭਾਈ ਅਮਰੀਕ ਸਿੰਘ ਜਿਨ੍ਹਾਂ ਦੀ ਐਡੀ ਵੱਡੀ ਸ਼ਹਾਦਤ ਆ, ਉਹਨਾਂ ਦੇ ਉਹ ਭਰਾ ਸੀ ਅਤੇ ਸੰਤ ਜੈਨੀ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਿਨ੍ਹਾਂ ਦੀ ਕੌਮ ਨੂੰ ਐਡੀ ਮਹਾਨ ਦੇਣਾ ਉਹਨਾਂ ਦੇ ਸਪੁੱਤਰ ਸੀ, ਅੱਜ ਉਹ ਕਿਹੜੀ ਲਾਈਨ 'ਚ ਖੜ੍ਹੇ ਨੇ। ਸੋ ਉਹ ਵਿਅਕਤੀ ਜਿਹੜੇ ਉਸ ਵੇਲੇ ਥਿੜਕੇ ਸੀ, ਅੱਜ ਜੇ ਅਸੀਂ ਗੱਲ ਕਰੀਏ ਸਿਮਰਨਜੀਤ ਸਿੰਘ ਮਾਂ ਦੀ, ਉਹ ਆਪਣੇ ਸਟੈਂਡ 'ਤੇ ਖੜ੍ਹਾ, ਚਾਹੇ ਘੱਟ ਆ ਚਾਹੇ ਵੱਧ ਆ, ਅੱਜ ਉਹ ਜੇ ਉਸ ਸਟੈਂਡ 'ਤੇ ਖੜ੍ਹਾ ਅਤੇ ਅੱਜ ਉਹਦੀ ਹੋਂਦ ਵੀ ਹੈ। ਜੇ ਸਿੱਖ ਰਾਜਨੀਤੀ ਦੇ ਵਿੱਚ ਕੋਈ ਗੱਲ ਹੁੰਦੀ ਆ ਤਾਂ ਉੱਥੇ ਸਿਮਰਨਜੀਤ ਸਿੰਘ ਮਾਨ ਦੀ ਹੋਂਦ ਆ, ਚਾਹੇ ਕਿੰਨੇ ਪਰਸੈਂਟ ਆ ਉਹਦੀ ਖੜ੍ਹੀ ਆ। ਸੋ ਜੇ ਇੱਕ ਵਿਅਕਤੀ ਉਸ ਐਲਾਨਨਾਮੇ 'ਤੇ ਖੜ੍ਹਾ ਰਿਹਾ, ਚਾਹੇ ਉਹ ਆਪਣੇ ਸਟੈਂਡ 'ਤੇ ਉਸ 'ਤੇ ਖੜ੍ਹਾ ਰਿਹਾ, ਅਤੇ ਅੱਜ ਉਹਦੀ ਹੋਂਦ ਬਰਕਰਾਰ ਆ। ਬਾਕੀ ਜਿੰਨੇ ਵੀ ਉਸ ਵੇਲੇ ਜਿਨ੍ਹਾਂ ਨੇ ਮਤਲਬ ਅੰਮ੍ਰਿਤਸਰ ਦਾ ਐਲਾਨਨਾਮਾ ਪੜ੍ਹਿਆ ਉਹਦੇ 'ਤੇ ਦਸਤਖਤ ਕੀਤੇ, ਸੁਰਜੀਤ ਸਿੰਘ ਬਰਨਾਲਾ ਵੀ ਉਹਨਾਂ ਦੇ ਵਿੱਚ ਸ਼ਾਮਿਲ ਆ, ਅਤੇ ਅੱਜ ਉਹ ਕਿਹੜੀ ਸਥਿਤੀ ਦਾ ਕਿਹੜੇ ਹਾਲਾਤਾਂ 'ਚੋਂ ਲੰਘ ਰਿਹਾ, ਇਹ ਸਾਡੇ ਸਾਹਮਣੇ ਆ ਕਿ ਜਿਹੜੇ ਬੰਦੇ ਗੁਰੂ ਦੇ ਭਗੌੜੇ ਹੁੰਦੇ ਨੇ ਅਤੇ ਉਹਨਾਂ ਨੂੰ ਨਾ ਇੱਥੇ ਢੋਈ ਆ ਅਤੇ ਨਾ ਉੱਥੇ ਢੋਈ ਆ, ਪਤਾ ਨਹੀਂ ਇਹ ਗੱਲ ਇਹਨਾਂ ਦੀ ਸਮਝ 'ਚ ਕਦੋਂ ਆਊਗੀ ਅਤੇ ਕਿਉਂ ਨਹੀਂ ਆ ਰਹੀ। ਸੋ ਜਿਹੜੇ ਤੁਹਾਡਾ ਸਵਾਲ ਸੀ ਕਿ ਅੰਮ੍ਰਿਤਸਰ ਦਾ ਜਿਹੜੇ ਸਿੱਖ ਆਗੂ ਆ ਜਿਹੜੇ ਸਾਡੇ, ਇਹ ਕਹਿਣੀ ਅਤੇ ਕਥਨੀ ਆ ਜਿਹੜੀ ਇਹਨਾਂ ਦੀ ਵੱਖ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਾਡੇ ਸਾਹਮਣੇ ਆ, ਸਾਰਾ ਕੁਝ ਸਾਡੇ ਸਾਹਮਣੇ ਆ। ਅਤੇ ਜਿਹੜੇ ਵਿਅਕਤੀ ਗੁਰੂ ਨੂੰ ਗੁਰੂ ਤੋਂ ਬੇਮੁੱਖ ਹੁੰਦੇ ਨੇ ਅਤੇ ਉਹਨਾਂ ਦਾ ਹਸ਼ਰ ਵੀ ਕੀ ਹੁੰਦਾ, ਉਹ ਵੀ ਸਾਡੇ ਸਾਹਮਣੇ ਆ। ਪਰੰਤੂ ਫਿਰ ਵੀ ਸਵਾਰਥ ਅਤੇ ਪਦਾਰਥ ਦੀ ਜਿਹੜੀ ਅੰਨੀ ਦੌੜ ਹੈ ਉਹਦੇ 'ਚ ਇਹਨਾਂ ਨੂੰ ਸਾਰਾ ਸੱਚ ਆ ਜਿਹੜਾ ਉਹ ਦਿਖਾਈ ਨਹੀਂ ਦਿੰਦਾ। ਅੰਮ੍ਰਿਤਸਰ ਐਲਾਨਨਾਮੇ 'ਤੇ ਜੇ ਪੰਥਕ ਏਕਤਾ ਬਣੀ ਰਹਿੰਦੀ ਤਾਂ ਅੱਜ ਪੰਜਾਬ ਦੀ ਰਾਜਨੀਤੀ ਦੀ ਕੀ ਤਸਵੀਰ ਹੋਣੀ ਸੀ? ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਇਸ ਬਾਰੇ ਕਿ ਜੇ ਪੰਥਕ ਐਲਾਨਨਾਮਾ 'ਤੇ ਦਸਤਖਤ ਕਰਨ ਵਾਲੇ ਪੰਥਕ ਐਲਾਨਨਾਮੇ ਦੀ ਮਤਲਬ ਪੰਥਕ ਐਲਾਨਨਾਮੇ ਨੂੰ ਕੌਮ ਦੇ ਅੱਗੇ ਪੇਸ਼ ਕਰਨ ਵਾਲੇ ਉਹ ਆਗੂ ਇੱਕਜੁੱਟ ਰਹਿੰਦੇ ਅਤੇ ਪੰਥਕ ਐਲਾਨਨਾਮੇ ਅਨੁਸਾਰ ਪੰਜਾਬ ਦੀ ਅਤੇ ਖਾਸ ਕਰਕੇ ਸਿੱਖ ਰਾਜਨੀਤੀ ਨੂੰ ਚਲਾਉਣ ਦੀ ਕੋਸ਼ਿਸ਼ ਕਰਦੇ। ਅਤੇ ਅੱਜ ਜਿਹੜੀ ਪੰਜਾਬ ਦੀ ਦੁਰਦਸ਼ਾ ਹੈ, ਚਾਹੇ ਅਸੀਂ ਕਿਸੇ ਵੀ ਖੇਤਰ ਦੀ ਗੱਲ ਕਰ ਲਈਏ, ਚਾਹੇ ਧਾਰਮਿਕ ਖੇਤਰ ਦੇ ਵਿਸ਼ੇਸ਼ ਰੂਪ ਦੇ ਵਿੱਚ, ਆਰਥਿਕ ਖੇਤਰ, ਰਾਜਨੀਤਿਕ ਖੇਤਰ ਅਤੇ ਸੱਭਿਆਚਾਰਕ ਖੇਤਰ, ਸਮਾਜਿਕ ਖੇਤਰ, ਜਿਸ ਵੀ ਅਸੀਂ ਮਤਲਬ ਖੇਤਰ ਦੀ ਗੱਲ ਕਰ ਲਈਏ, ਅਤੇ ਅੱਜ ਉਹ ਤਸਵੀਰ ਮੁਕੰਮਲ ਰੂਪ ਵਿੱਚ ਹੋਰ ਹੋਣੀ ਸੀ। ਅੱਜ ਇਹ ਜਿਹੜਾ ਪੰਜਾਬ ਆ, ਜਦੋਂ ਅਸੀਂ ਇਹਦੀ ਮਤਲਬ ਨਿੱਗਰ ਦੀ ਹਾਲਤ ਦੀ ਗੱਲ ਕਰਦੇ ਹਾਂ, ਅੱਜ ਜਦੋਂ ਅਸੀਂ ਪੰਜਾਬ ਦੀ ਜਵਾਨੀ ਦੀ ਨਿੱਗਰ ਦੀ ਹਾਲਤ ਦੀ ਗੱਲ ਕਰਦੇ ਹਾਂ, ਪਤਤ ਪੁਣੇ ਦੀ ਗੱਲ ਕਰਦੇ ਹਾਂ, ਸਿੱਖੀ ਦੇ ਵਿੱਚ ਆ ਰਹੇ ਨਿਘਾਰ ਦੀ ਗੱਲ ਕਰਦੇ ਹਾਂ, ਪੰਜਾਬ ਨੂੰ ਜਿਹੜਾ ਡੇਰਾਵਾਦ ਦੇ ਲੱਗੇ ਸਿਉਂਕ ਦੀ ਗੱਲ ਕਰਦੇ ਹਾਂ, ਇਹ ਸਾਰਿਆਂ ਦੇ ਪਿੱਛੇ ਕਾਰਨ ਕੀ ਹੋਇਆ ਕਿ ਜਿਹੜੀ ਸਿੱਖ ਰਾਜਨੀਤੀ ਸੀ, ਜਿਹੜੀ ਪੰਜਾਬ ਦੀ ਹੋਂਦ ਆ, ਪੰਜਾਬ ਦੀ ਬੁਨਿਆਦ ਆ, ਉਹ ਸਿੱਖ ਰਾਜਨੀਤੀ ਆ ਜਿਹੜੀ ਉਹ ਪੰਜਾਬ ਅਤੇ ਪੰਜਾਬੀਆਂ ਪਾਸੋਂ, ਖਾਸ ਕਰਕੇ ਸਿੱਖਾਂ ਪਾਸੋਂ ਖੁੱਸ ਗਈ, ਅਤੇ ਉਹਦੇ ਬਾਅਦ ਜਿਹੜਾ ਸਮੁੱਚਾ ਢਾਂਚਾ ਸੀ, ਜਿਹੜਾ ਸਮੁੱਚਾ ਤਾਣਾ ਬਾਣਾ ਸੀ, ਉਹ ਪੂਰੀ ਤਰ੍ਹਾਂ ਮਤਲਬ ਢਹਿ ਢੇਰੀ ਹੋ ਗਿਆ, ਪੂਰੀ ਤਰ੍ਹਾਂ ਨਿਗਰ ਗਿਆ। ਸੋ ਜੇ ਮਤਲਬ ਅੰਮ੍ਰਿਤਸਰ ਐਲਾਨਨਾਮੇ ਅਨੁਸਾਰ ਪੰਥਕ ਏਕਤਾ ਜਿਹੜੀ ਬਣਾਈ ਗਈ ਸੀ, ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਪੰਥਕ ਏਕਤਾ ਬਣੀ ਰਹਿੰਦੀ, ਅਤੇ ਆਗੂ ਸੀ ਜਿਹੜੇ ਉਹ ਕੇਂਦਰ ਦੀ ਜਿਹੜੀ ਮੈਂ ਗੱਲ ਕੀਤੀ ਆ ਘੁਰਕੀ ਅਤੇ ਬੁਰਕੀ 'ਤੇ ਨਾ ਡੁੱਲਦੇ, ਤਾਂ ਫਿਰ ਅੱਜ ਜਿਹੜੀ ਪੰਜਾਬ ਦੀ ਤਸਵੀਰ ਆ ਬਿਲਕੁਲ ਮੁਕੰਮਲ ਰੂਪ ਵਿੱਚ ਵੱਖਰੀ ਹੋਣੀ ਸੀ। ਪਹਿਲੀ ਗੱਲ ਜਿਹੜੀ ਮੈਂ ਪਹਿਲਾਂ ਵੀ ਕੀਤੀ ਆ ਕਿ ਅੱਜ ਜਿਹੜਾ ਸਭ ਤੋਂ ਵੱਡਾ ਪੰਜਾਬ ਦਾ ਦੁਖਾਂਤ ਆ ਕਿ ਪੰਜਾਬ ਪੂਰੀ ਤਰ੍ਹਾਂ ਬਾਦਲਾਂ ਦੀ ਜਕੜ 'ਚ ਆ, ਇਹ ਦੁਖਾਂਤ ਨਹੀਂ ਸੀ ਹੋਣਾ। ਦੂਸਰੀ ਜਿਹੜੀ ਮੈਂ ਗੱਲ ਕੀਤੀ ਆ ਕਿ ਪੰਜਾਬ ਦੀ ਸਿੱਖ ਰਾਜਨੀਤੀ ਆ ਜਿਹੜੀ ਉਹ ਅੱਜ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਚੜ੍ਹਦੀ ਕਲਾ 'ਚ ਹੁੰਦੀ, ਅਤੇ ਜਦੋਂ ਸਿੱਖ ਰਾਜਨੀਤੀ ਚੜ੍ਹਦੀ ਕਲਾ 'ਚ ਹੁੰਦੀ ਅਤੇ ਸਿੱਖ ਧਰਮ ਆਪਣੇ ਆਪ ਚੜ੍ਹਦੀ ਕਲਾ ਵਿੱਚ ਹੋਣਾ ਸੀ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜੋ ਧਰਮ ਜਿਹੜੀ ਰਾਜਨੀਤੀ ਜਿਹੜਾ ਰਾਜ ਹੈ, ਜੇ ਉਹ ਧਰਮ ਪ੍ਰਤੀ ਸੁਹਿਰਦ ਆ, ਧਰਮ ਦੀ ਤਾਬਿਆ 'ਚ ਚੱਲ ਰਿਹਾ, ਅਤੇ ਉਹ ਰਾਜ ਵੀ ਮਤਲਬ ਸੁੱਚਾ ਸੋਊਗਾ, ਅਤੇ ਧਰਮ ਆ ਜਿਹੜਾ ਉਹ ਆਪਣੇ ਆਪ ਅੱਗੇ ਵੱਲ ਜਾਊਗਾ। ਸੋ ਜੇ ਅੱਜ ਪੰਜਾਬ ਦੀ ਇਹ ਹਾਲਤ ਜ਼ਰੂਰ ਹੋਣੀ ਸੀ ਕਿ ਪੰਜਾਬ ਦੀ ਰਾਜਨੀਤੀ ਸੱਚੀ ਸੁੱਚੀ ਹੁੰਦੀ ਅਤੇ ਪੰਜਾਬ 'ਚ ਧਰਮ ਦਾ ਬੋਲਬਾਲਾ ਹੁੰਦਾ, ਜਿਹੜਾ ਅੱਜ ਬਿਲਕੁਲ ਉਸ ਤੋਂ ਉਲਟ ਚੱਲ ਰਿਹਾ ਨਾ। ਪੰਜਾਬ ਦੀ ਜਿਹੜੀ ਰਾਜਨੀਤੀ ਆ ਉਹ ਪੂਰੀ ਤਰ੍ਹਾਂ ਭ੍ਰਿਸ਼ਟ ਹੋ ਚੁੱਕੀ ਆ, ਅਤੇ ਪੰਜਾਬ 'ਚ ਜਿਹੜੀ ਧਰਮ ਦੀ ਗੱਲ ਅਸੀਂ ਕਰਦੇ ਹਾਂ ਕਿ ਧਰਮ ਦੀ ਥਾਂ 'ਤੇ ਕੂੜ ਆ ਜਿਹੜਾ ਉਹ ਪ੍ਰਧਾਨ ਫਿਰ ਰਿਹਾ। ਸੋ ਇਹ ਜਿਹੜੀ ਸਮੁੱਚੀ ਸਥਿਤੀ ਆ ਜਿਹੜੀ ਉਹ ਪੰਜਾਬ ਦੀ ਜ਼ਰੂਰ ਵੱਖਰੀ ਹੁੰਦੀ। ਸਭ ਤੋਂ ਅਖੀਰ ਦੇ ਵਿੱਚ ਅੱਜ ਅੰਮ੍ਰਿਤਸਰ ਐਲਾਨਨਾਮੇ ਦੀ ਕੋਈ ਹੋਂਦ ਹੈ
ਤੇ ਜੇ ਹੋਂਦ ਹੈ ਤਾਂ ਭਵਿੱਖ ਦੇ ਵਿੱਚ ਸਿੱਖ ਸੰਗਤਾਂ ਇਸ ਤੇ ਇਕੱਠੀਆਂ ਹੋ ਸਕਦੀਆਂ ਹਨ ਜਾਂ ਨਹੀਂ? ਬੀਬਾ, ਜਿਸ ਤਰ੍ਹਾਂ ਇਹ ਬੜਾ ਗੁੰਝਲਦਾਰ ਸਵਾਲ ਹੈ ਕਿ ਅੱਜ ਇਸ ਅੰਮ੍ਰਿਤਸਰ ਐਲਾਨਨਾਮੇ ਦੀ ਕੋਈ ਹੋਂਦ ਹੈ ਜਾਂ ਨਹੀਂ, ਜਿਹੜਾ ਪਹਿਲਾਂ ਮੁੱਖ ਸਵਾਲ ਤੁਸੀਂ ਕੀਤਾ ਕਿ ਅੱਜ ਜਿਹੜੀ ਗੱਲ ਮਤਲਬ ਇਸ ਐਲਾਨਨਾਮੇ ਦੀ ਸਿਰਜਣਾ ਕਰਨ ਦੇ ਲਈ ਰੱਖੀ ਗਈ ਸੀ ਕਿ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਉਹ ਤੋਂ ਇੱਕ ਕਦਮ ਅੱਗੇ ਜਾਣਾ ਅਤੇ ਖਾਲਿਸਤਾਨ ਦਾ ਜਿਹੜਾ ਮਤਾ ਉਹ ਤੋਂ ਇੱਕ ਕਦਮ ਪਿੱਛੇ ਰਹਿਣਾ ਦੋਨਾਂ ਦੇ ਵਿਚਕਾਰ, ਪਰੰਤੂ ਉਸ ਮਤੇ 'ਚੋਂ ਜਿਹੜੀ ਖਾਲਿਸਤਾਨ ਦੇ ਅਹਿਸਾਸ ਦੀ ਖੁਸ਼ਬੂ ਆ ਉਹ ਰਹਿਣੀ ਚਾਹੀਦੀ ਆ। ਸੋ ਅੱਜ ਜਦੋਂ ਅਸੀਂ ਅੱਜ ਦੀ ਸਥਿਤੀ 'ਚ ਪਹੁੰਚ ਗਏ ਹਾਂ ਕਿ ਅੱਜ ਜਦੋਂ ਇਸ ਐਲਾਨਨਾਮੇ ਨੂੰ ਤਕਰੀਬਨ 21 ਸਾਲ ਹੋ ਗਏ ਨੇ ਅਤੇ ਉਸ ਤੋਂ ਬਾਅਦ ਇਸ ਐਲਾਨਨਾਮੇ ਦੀ ਜੇ ਅੱਜ ਸਾਡੇ ਸਾਹਮਣੇ ਚਰਚਾ ਹੋਈ ਆ ਅਤੇ ਫਿਰ ਰਾਜਨੀਤੀ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਬਾਦਲ 'ਤੇ ਗੋਲਾ ਦਾਗਿਆ ਕਿ ਇਹ ਬੰਦਾ ਜਿਹੜਾ ਇਹ ਪੰਥਕ ਏਜੰਡਾ ਉਸ ਵੇਲੇ ਕੱਢਦਾ ਜਦੋਂ ਇਹਨੂੰ ਵੋਟਾਂ ਦੀ ਲੋੜ ਹੁੰਦੀ ਆ। ਅਤੇ ਅਕਾਲੀ ਦਲ ਬਾਦਲ ਨੇ ਕੈਪਟਨ ਅਮਰਿੰਦਰ ਸਿੰਘ ਦੇ ਉਹ ਤੋਂ ਮੋੜਵਾਂ ਵਾਰ ਕੀਤਾ ਕਿ ਕੈਪਟਨ ਅਮਰਿੰਦਰ ਸਿੰਘ ਆ ਜਿਹੜਾ ਇਹ ਐਲਾਨ ਅੰਮ੍ਰਿਤਸਰ ਦੇ ਐਲਾਨਨਾਮੇ 'ਤੇ ਜਿਹੜਾ ਖਾਲਿਸਤਾਨ ਦੀ ਮੰਗ ਕਰਦਾ ਉਹਦੇ 'ਤੇ ਦਸਖਤ ਕਰਨ ਵਾਲਾ। ਸੋ ਜੇ ਅੰਮ੍ਰਿਤਸਰ ਐਲਾਨਨਾਮੇ ਦੀ ਅੱਜ ਚਰਚਾ ਹੋ ਰਹੀ ਆ ਤਾਂ ਸਿਰਫ ਰਾਜਨੀਤਿਕ ਲਾਹੇ ਕਰਕੇ, ਮਨੋ ਕੋਈ ਇਸ ਬਾਰੇ ਮਤਲਬ ਕੋਈ ਕਿਸੇ ਦੀ ਮਨੋ ਇਸ ਬਾਰੇ ਨਾ ਕੋਈ ਉਹਨਾਂ ਦਾ ਵਿਚਾਰ ਆ ਨਾ ਮਨੋ ਕਿਸੇ ਦਾ ਇਸ ਬਾਰੇ ਦਰਦ ਆ ਕਿ ਕੌਮ ਨੇ ਆਪਣਾ ਇੱਕ ਮਹਾਨ ਦਸਤਾਵੇਜ਼ ਸੀ ਜਿਹੜਾ ਇਤਿਹਾਸਕ ਦਸਤਾਵੇਜ਼ ਸੀ ਜਿਹਨੇ ਕੌਮ ਦੀ ਵੱਡੀ ਅਗਵਾਈ ਕਰਨੀ ਸੀ, ਕੌਮ ਨੂੰ ਉਹਦੀ ਪ੍ਰਾਪਤੀ ਵੱਲ ਲੈ ਕੇ ਜਾਣ ਦੇ ਲਈ, ਜਿਹੜਾ ਕੌਮ ਦੀ ਕੌਮੀ ਘਰ ਦੀ ਪ੍ਰਾਪਤੀ ਦਾ ਇੱਕ ਮਾਰਗ ਬਣਿਆ ਸੀ, ਉਸ ਮਾਰਗ 'ਤੇ ਤੋਰਨ ਲਈ ਜਿਸ ਦਸਤਾਵੇਜ਼ ਨੇ ਬਹੁਤ ਵੱਡੀ ਅਗਵਾਈ ਦੇਣੀ ਸੀ, ਉਸ ਦਸਤਾਵੇਜ਼ ਨੂੰ ਕੌਮ ਭੁੱਲ ਚੁੱਕੀ ਆ। ਕਿਉਂਕਿ ਜਿਹੜੇ ਇਸ ਦਸਤਾਵੇਜ਼ ਦੇ ਮੋਹਰੀ ਸਨ, ਜਿਹੜੇ ਅੰਮ੍ਰਿਤਸਰ ਐਲਾਨਨਾਮੇ ਦੇ ਇੱਕ ਤਰ੍ਹਾਂ ਅਸੀਂ ਕਹਿ ਦਈਏ ਕਿ ਬਾਨੀ ਸਨ, ਉਹ ਪਹਿਲੇ ਦਿਨਾਂ 'ਚ ਹੀ ਇਹਦੇ ਤੋਂ ਭਗੌੜੇ ਹੋ ਗਏ। ਸੋ ਜਦੋਂ ਉਸ ਜਿਸ ਦਸਤਾਵੇਜ਼ ਦੇ ਮਤਲਬ ਬਾਨੀ ਭਗੌੜੇ ਹੋ ਜਾਣ, ਉਸ ਤੋਂ ਬਾਅਦ ਉਸ ਦਸਤਾਵੇਜ਼ ਦਾ ਹਸ਼ਰ ਆ ਜਿਹੜਾ ਉਹ ਕੀ ਹੁੰਦਾ ਉਹ ਸਾਡੇ ਸਾਹਮਣੇ ਆ। ਭਾਵੇਂ ਕਿ ਜਿਹੜੀ ਗੱਲ ਅਸੀਂ ਅੱਜ ਕਰਦੇ ਹਾਂ ਕਿ ਜੇ ਕੌਮ ਦੇ ਵਿੱਚ ਖਾਲਿਸਤਾਨ ਦੀ ਗੱਲ ਚੱਲਦੀ ਆ, ਖਾਲਸੇ ਰਾਜ ਦੀ ਗੱਲ ਚੱਲਦੀ ਆ, ਸਿੱਖਾਂ ਦੇ ਘਰ ਦੀ ਗੱਲ ਚੱਲਦੀ ਆ, ਅਤੇ ਇਹਨੂੰ ਸਿੱਖ ਮਨਾਂ ਦੇ ਵਿੱਚੋਂ ਕਦੇ ਵੀ ਦੂਰ ਨਹੀਂ ਕੀਤਾ ਜਾ ਸਕਦਾ। ਮਤਲਬ ਕਿੰਨਾ ਸਮਾਂ ਲੱਗੂ, ਕਦੋਂ ਹੋਊ ਜਾਂ ਨਾ ਹੋਊ, ਇਹ ਗੱਲ ਇੱਕ ਵੱਖਰੀ ਆ, ਇੱਕ ਵੱਖਰੀ ਬਹਿਸ ਦਾ ਮੁੱਦਾ। ਪਰੰਤੂ ਜਿੱਥੋਂ ਤੱਕ ਗੱਲ ਇਹ ਆ ਕਿ ਅਸੀਂ ਇਹ ਜਿਹੜੇ ਸਾਡੇ ਮਤੇ ਨੇ, ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ, ਚਾਹੇ ਅੰਮ੍ਰਿਤਸਰ ਦਾ ਐਲਾਨਨਾਮਾ, ਚਾਹੇ ਖਾਲਿਸਤਾਨ ਦਾ ਐਲਾਨਨਾਮਾ, ਇਹ ਜਿਹੜੇ ਤਿੰਨ ਮਤਲਬ ਇਤਿਹਾਸਕ ਕੌਮ ਦੇ ਪੜਾਅ ਦਰ ਪੜਾਅ ਮਤੇ ਪਾਸ ਹੋਏ ਹੋਏ ਨੇ, ਜਿਨ੍ਹਾਂ 'ਚੋਂ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਉਹ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ 'ਤੇ ਹੋਇਆ, ਅਤੇ ਉਹ ਤੋਂ ਬਾਅਦ ਅੰਮ੍ਰਿਤਸਰ ਦਾ ਐਲਾਨਨਾਮਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ 'ਤੇ ਹੋਇਆ, ਉਹ ਤੋਂ ਬਾਅਦ ਜਿਹੜਾ ਖਾਲਿਸਤਾਨ ਦਾ ਐਲਾਨਨਾਮਾ ਜਿਹੜਾ ਉਹ ਵੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ 'ਤੇ ਪੰਥਕ ਕਮੇਟੀ ਨੇ ਕੀਤਾ। ਸੋ ਇਹ ਜਿਹੜੇ ਵੱਖੋ ਵੱਖਰੇ ਐਲਾਨ ਹੋਏ ਨੇ ਕੌਮ ਦੀ ਮਤਲਬ ਕੌਮ ਦੇ ਭਵਿੱਖ ਨੂੰ ਲੈ ਕੇ, ਕੌਮ ਦੇ ਰਾਜਨੀਤਿਕ ਭਵਿੱਖ ਨੂੰ ਲੈ ਕੇ, ਇਹਨਾਂ ਨੂੰ ਅਸੀਂ ਕਿਸੇ ਵੀ ਤਰ੍ਹਾਂ ਮਾਈਨਸ ਨਹੀਂ ਕਰ ਸਕਦੇ, ਮਨਫੀ ਨਹੀਂ ਕਰ ਸਕਦੇ। ਇਹਨਾਂ ਦੀ ਹੋਂਦ ਆ ਜਿਹੜੀ ਉਹ ਬਣੀ ਰਹੂਗੀ, ਕਿਉਂਕਿ ਕੁਝ ਗੱਲਾਂ ਨੇ ਜਿਹੜੀਆਂ ਉਹ ਕੁਦਰਤ ਵੱਲੋਂ ਕੌਮ ਦੀ ਹੋਣੀ ਦੇ ਨਾਲ ਜੁੜ ਜਾਂਦੀਆਂ ਨੇ। ਸੋ ਜਿਹੜਾ ਖਾਲਿਸਤਾਨ ਦਾ ਮੁੱਦਾ ਜਾਂ ਕੌਮ ਦਾ ਘਰ ਦਾ ਮੁੱਦਾ ਵਾ, ਜਿਹੜਾ ਕੌਮ ਦੀ ਆਜ਼ਾਦੀ ਦਾ ਮੁੱਦਾ, ਬਾਬਾ ਬੰਦਾ ਸਿੰਘ ਬਹਾਦਰ ਨੇ ਜਿਸ ਦਿਨ ਪਲੇਠੇ ਖਾਲਸਾ ਰਾਜ ਦੀ ਨੀਂਹ ਰੱਖ ਦਿੱਤੀ ਸੀ, ਸੋ ਉਸ ਦਿਨ ਤੋਂ ਬਾਅਦ ਅੱਜ ਤੱਕ ਸਿੱਖ ਦੇ ਮਨ ਵਿੱਚੋਂ ਜਿਸ ਸਿੱਖ ਦੇ ਮਨ 'ਚ ਸਿੱਖੀ ਆ, ਉਸ ਦੇ ਮਨ ਵਿੱਚੋਂ ਖਾਲਸਾ ਰਾਜ ਦੀ ਕੌਮ ਦੇ ਆਜ਼ਾਦ ਘਰ ਦੀ ਜਿਹੜੀ ਮਤਲਬ ਸੋਚ ਆ, ਉਹਨੂੰ ਕਿਸੇ ਵੀ ਕੀਮਤ 'ਤੇ ਮਾਈਨਸ ਨਹੀਂ ਕੀਤਾ ਜਾ ਸਕਦਾ, ਮਨ ਵੀ ਨਹੀਂ ਕੀਤਾ ਜਾ ਸਕਦਾ। ਅੱਜ ਸਿੱਖ ਕੌਮ ਜਿਸ ਤਰ੍ਹਾਂ ਨਿਗਾਰ ਦੇ ਵੱਲ ਜਾ ਰਹੀ ਹੈ, ਉਸ ਦੇ ਪਿੱਛੇ ਸਿਰਫ ਅਤੇ ਸਿਰਫ ਸਿੱਖ ਕੌਮ ਦੇ ਸਿਆਸੀ ਆਗੂ ਜੋ ਕਿ ਗੱਦਾਰ ਆਗੂ ਹਨ ਉਹਨਾਂ ਦਾ ਹੱਥ ਹੈ। ਸੋ ਕੌਮ ਨੇ ਜੇ ਅੱਜ ਆਪਣੇ ਮਿਸ਼ਨ ਦੀ ਪ੍ਰਾਪਤੀ ਕਰਨੀ ਹੈ ਤਾਂ ਕੌਮ ਨੂੰ ਆਪਣੇ ਉਹਨਾਂ ਆਗੂਆਂ ਦੀ ਭਾਲ ਜ਼ਰੂਰ ਕਰਨੀ ਪਏਗੀ ਜੋ ਅਨੰਦਪੁਰ ਸਾਹਿਬ ਦਾ ਮਤਾ, ਅੰਮ੍ਰਿਤਸਰ ਐਲਾਨਨਾਮਾ ਅਤੇ ਖਾਲਿਸਤਾਨ ਰਾਜ ਦੀ ਸਥਾਪਨਾ ਕਰ ਸਕੇ। ਜਿਸ ਦਿਨ ਕੌਮ ਨੇ ਆਪਣੇ ਸਹੀ ਆਗੂ ਚੁਣ ਲਏ, ਕੌਮ ਆਪਣੇ ਮਿਸ਼ਨ ਦੀ ਪ੍ਰਾਪਤੀ ਹਾਸਲ ਕਰ ਲਵੇਗੀ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।